ਹੈਲੋ एवरीवन वेलकम टू स्टडी शॉर्टकट्स हियर स्टडी बिकम्स ईजियर। तो मैं लेके आई हाँ जी थोड़े लिए नवी रिक्रूटमेंट की इन्फॉर्मेशन जी कि किस डिपार्टमेंट ਨਾਲ ਰਿਲੇਟ ਕਰਦੀ ਹੈ। डिपार्टमेंट ਦਾ ਨਾਮ ਹੈਗਾ ਜੀ ਇੰਪਲੋਈ ਸਟੇਟ ਇੰਸ਼ੋਰੈਂਸ ਕਾਰਪੋਰੇਸ਼ਨ। ਤਾਂ ਇਹ ਜਿਹੜਾ ਹੈਗਾ ਜੀ ਇੰਪਲੋਈ ਸਟੇਟ ਇੰਸ਼ੋਰੈਂਸ ਕਾਰਪੋਰੇਸ਼ਨ ਦੇ ਵਿੱਚ ਕਿਹੜੀਆਂ ਜਿਹੜੀਆਂ ਪੋਸਟਾਂ ਹੈਗੀਆਂ ਉਹ ਨਿਕਲੀਆਂ ਨੇ। ਤਾਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੀ। ਪੋਸਟ ਦਾ ਨੇਮ, ਏਜ ਲਿਮਿਟ, ਕੁਆਲੀਫਿਕੇਸ਼ਨ ਸਭ ਕੁਝ ਆਪਾਂ ਡਿਟੇਲ ਦੇ ਵਿੱਚ ਜਿਹੜਾ ਆਪਾਂ ਡਿਸਕਸ ਕਰਾਂਗੇ। ਇੱਕ ਛੋਟੀ ਜਿਹੀ ਰਿਕੁਐਸਟ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀਆਂ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਸਭ ਤੋਂ ਪਹਿਲਾਂ ਮਿਲੇਗੀ। ਫੇਸਬੁੱਕ ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਤਾਂ ਦੇਖਦੇ ਹਾਂ ਜੀ ਆਪਣਾ ਜਿਹੜੀ ਪੋਸਟ ਹੈਗੀਆਂ ਨੇ। ਤਾਂ ਪੋਸਟ ਦਾ ਜਿਹੜਾ ਨੇਮ ਹੈਗਾ ਜੀ ਤੁਸੀਂ ਇੱਥੇ ਦੇਖ ਸਕਦੇ ਹੋ। ਹਾਂਜੀ, ਪੋਸਟ ਹੈਗੀ ਜੀ ਅਪਰ ਡਿਵੀਜ਼ਨ ਕਲਰਕ ਦੀਆਂ, ਅਪਰ ਡਿਵੀਜ਼ਨ ਕਲਰਕ ਕੈਸ਼ੀਅਰ ਦੀਆਂ, ਤੇ ਨਾਲ ਹੀ ਸਟੈਨੋਗ੍ਰਾਫਰ ਦੀਆਂ ਪੋਸਟ ਜਿਹੜੀਆਂ ਉਹ ਆਊਟ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ ਇਹ ਸਾਰਾ ਜਿਹੜਾ ਇਹਦੇ ਵਿੱਚ ਇਹਨਾਂ ਨੇ ਜੋ ਹੈ ਸਾਰੀ ਡਿਟੇਲਸ ਜਿਹੜੀਆਂ ਨੇ ਉਹ ਲਿਖੀਆਂ ਹੋਈਆਂ ਨੇ, ਤੁਸੀਂ ਇਸ ਨੂੰ ਪੜ੍ਹ ਸਕਦੇ ਹੋ। ਮੈਂ ਤੁਹਾਨੂੰ ਦੱਸ ਦਿੰਦੀ ਹਾਂ ਨੇਮ ਆਫ ਦਾ ਪੋਸਟ ਹੈ ਜੀ, ਇੱਥੇ ਤੁਸੀਂ ਦੇਖ ਸਕਦੇ ਹੋ ਅਪਰ ਡਿਵੀਜ਼ਨ ਕਲਰਕ ਤੇ ਅਪਰ ਡਿਵੀਜ਼ਨ ਕੈਸ਼ੀਅਰ। ਨੰਬਰ ਆਫ ਪੋਸਟ ਅਗਰ ਕੈਸ਼ੀਅਰ ਦੀ ਗੱਲ ਕਰੀਏ ਤੇ ਕਲਰਕ ਦੀ ਗੱਲ ਕਰੀਏ ਤਾਂ 6306 ਜਿਹੜੀਆਂ ਇੱਥੇ ਪੋਸਟਾਂ ਨਿਕਲੀਆਂ ਨੇ। ਕਲਾਸੀਫਿਕੇਸ਼ਨ ਜਿਹੜੀ ਗਰੁੱਪ ਸੀ ਦੀਆਂ ਇਹ ਪੋਸਟ ਹੈਗੀਆਂ ਨੇ ਜੀ। ਲੈਵਲ ਜਿਹੜਾ ਇੱਥੇ ਵਿੱਚ ਪੇ ਮੈਟ੍ਰਿਕਸ ਦੇ ਵਿੱਚ ਲੈਵਲ 4 ਰਹੇਗਾ, ਯਾਨੀ ਕਿ 25,500 ਤੋਂ ਲੈ ਕੇ 81,100 ਤੁਹਾਡਾ ਇੱਥੇ ਪੇ ਸਕੇਲ ਰਹੇਗਾ। ਇਹ ਸੀਗੀ ਜੀ ਅਪਰ ਡਿਵੀਜ਼ਨ ਕਲਰਕ ਤੇ ਅਪਰ ਡਿਵੀਜ਼ਨ ਕਲਰਕ ਕੈਸ਼ੀਅਰ ਦੀ ਪੋਸਟ। ਆਈ ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੀ ਏਜ ਲਿਮਿਟ ਦਿੱਤੀ ਹੋਈ ਨੇ, ਦਿੱਤੀ ਹੈ 18 ਤੋਂ 27 ਸਾਲ। ਬਾਕੀ ਜਿਹੜੀ ਵੀ ਏਜ ਰਿਲੈਕਸੇਸ਼ਨ ਮਿਲਦੀਆਂ ਨੇ ਉਹ ਤੁਸੀਂ ਡਿਟੇਲ ਦੇ ਵਿੱਚ ਇੱਥੇ ਪੜ੍ਹ ਸਕਦੇ ਹੋ। ਤੇ ਨਾਲ ਹੀ ਐਜੂਕੇਸ਼ਨ ਕੁਆਲੀਫਿਕੇਸ਼ਨ ਇਹਦੇ ਲਈ ਕਿਹੜੀ ਚਾਹੀਦੀ ਹੈ ਜੀ, ਅਸੈਂਸ਼ੀਅਲ ਜਿਹੜੀ ਹੈਗੀ ਉਹ ਹੈਗੀ ਡਿਗਰੀ, ਤੁਹਾਡੇ ਪਾਸ ਬੈਚਲਰ ਡਿਗਰੀ ਹੋਣੀ ਚਾਹੀਦੀ ਹੈ ਕਿਸੇ ਵੀ ਯੂਨੀਵਰਸਿਟੀ ਤੋਂ। ਤੇ ਵਰਕਿੰਗ ਨੌਲੇਜ ਹੋਣਾ ਚਾਹੀਦਾ ਆਫ ਕੰਪਿਊਟਰ ਇੰਕਲੂਡਿੰਗ ਯੂਜ਼ ਆਫ ਆਫਿਸ ਸੂਟਸ ਐਂਡ ਡਾਟਾਬੇਸ। ਤੇ ਨਾਲ ਹੀ ਇੱਥੇ ਇਹਨਾਂ ਨੇ ਦਿੱਤਾ ਹੈਗਾ ਕਿ ਪ੍ਰੋਬੇਸ਼ਨ ਪੀਰੀਅਡ ਜਿਹੜਾ ਉਹ ਰਹੇਗਾ 2 ਸਾਲ ਦਾ, 2 ਸਾਲ ਦਾ ਇੱਥੇ ਪ੍ਰੋਬੇਸ਼ਨ ਪੀਰੀਅਡ ਰਹੇਗਾ। ਤੇ ਮੈਥਡ ਆਫ ਰਿਕਰੂਟਮੈਂਟ ਜਿਹੜਾ ਕਿਸ ਤਰ੍ਹਾਂ ਰਹੇਗਾ, ਜਿੰਨੀਆਂ ਟੋਟਲ ਪੋਸਟਾਂ ਹੈਗੀਆਂ ਜੀ ਉਹਦੇ ਵਿੱਚ ਐਗਜ਼ਾਮੀਨੇਸ਼ਨ, ਰਿਟਨ ਐਗਜ਼ਾਮੀਨੇਸ਼ਨ ਬੇਸ ਤੇ ਡਾਇਰੈਕਟ ਭਰਤੀ ਹੋਏਗੀ ਜੀ, ਉਹ ਹੋਏਗੀ 75% ਦੀ। ਪ੍ਰਮੋਸ਼ਨ ਸੈਨੀਓਰਿਟੀ ਬੇਸ ਤੇ ਜਿਹੜੀ ਪ੍ਰਮੋਸ਼ਨ ਹੋਏਗੀ ਉਹ ਹੋਏਗੀ ਜੀ 15% ਦੀ। ਤੇ ਨਾਲ ਹੀ ਜਿਹੜੀ ਪ੍ਰਮੋਸ਼ਨ ਹੋਣੀ ਹੈ ਜੀ ਲਿਮਟਿਡ ਡਿਪਾਰਟਮੈਂਟਲ ਕੰਪੀਟੀਟਿਵ ਐਗਜ਼ਾਮ ਦੇ ਬੇਸ ਤੇ ਜਿਹੜੀ ਪ੍ਰਮੋਸ਼ਨ ਹੁੰਦੀ ਹੈ ਉਹ ਹੁੰਦੀ ਹੈ ਜੀ 10% ਦੀ। ਤਾਂ ਟੋਟਲ ਪੋਸਟ ਦੇ ਵਿੱਚ ਜਿਹੜਾ ਰਿਟਨ ਐਗਜ਼ਾਮੀਨੇਸ਼ਨ ਜਿਹੜਾ ਹੋਏਗਾ ਉਹ ਹੋਏਗਾ ਜੀ 75% ਪੋਸਟਾਂ ਤੇ, 15% ਪੋਸਟਾਂ ਤੇ ਸੈਨੀਓਰਿਟੀ ਬੇਸ ਤੇ ਪ੍ਰਮੋਸ਼ਨ ਕੀਤੀ ਜਾਏਗੀ। ਤੇ 10% ਜਿਹੜਾ ਡਿਪਾਰਟਮੈਂਟਲ ਦੇ ਜਿਹੜੇ ਇੰਪਲੋਈਜ਼ ਹੁੰਦੇ ਨੇ ਉਹਨਾਂ ਦਾ ਐਗਜ਼ਾਮ ਲੈ ਕੇ ਉਹਨਾਂ ਨੂੰ ਪ੍ਰਮੋਟ ਕੀਤਾ ਜਾਂਦਾ, ਉਹ 10% ਰਹੇਗਾ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕੁਝ ਡਿਟੇਲਡ ਇਨਫੋਰਮੇਸ਼ਨ ਜਿਹੜੀ ਉਹਨਾਂ ਨੇ ਹੋਰ ਦਿੱਤੀ ਹੈ, ਤੁਸੀਂ ਇਸ ਨੂੰ ਜਿਹੜਾ ਦੇਖ ਸਕਦੇ ਹੋ ਵੀ ਪ੍ਰਮੋਸ਼ਨ ਕਿਸ ਤਰ੍ਹਾਂ ਹੋਏਗੀ। ਤੇ ਪ੍ਰਮੋਸ਼ਨ ਕਮੇਟੀ ਜਿਹੜੀ ਹੈ ਉਸ ਬੇਸਿਸ ਤੇ ਇੱਥੇ ਸਾਰੀ ਜਿਹੜੀ ਦਿੱਤੀ ਹੋਈ ਹੈ। ਤੇ ਨਾਲ ਹੀ ਨੇ ਸਰਕਮਸਟੈਂਸਿਸ ਇਨ ਵਿਚ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਟੂ ਬੀ ਕੰਸਲਟਡ ਇਨ ਮੇਕਿੰਗ ਰਿਕਰੂਟਮੈਂਟ। ਤਾਂ ਇਹ ਸਾਰੇ ਜਿਹੜੇ ਇੱਥੇ ਪੈਰਾਗ੍ਰਾਫਸ ਦਿੱਤੇ ਹੋਏ ਨੇ। ਹਾਂਜੀ, ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਇੱਥੇ ਦੂਸਰੀ ਪੋਸਟ ਜਿਹੜੀ ਨਿਕਲੀ ਹੈ ਸਟੈਨੋਗ੍ਰਾਫਰ ਦੀ ਪੋਸਟ ਹੈ ਜੀ। ਕਿੰਨੀਆਂ ਪੋਸਟਾਂ ਨੇ, 246 ਟੋਟਲ ਪੋਸਟ ਹੈ ਜਿਹੜੀ ਇੱਥੇ ਸਟੈਨੋਗ੍ਰਾਫਰ ਦੀ ਨਿਕਲੀਆਂ ਨੇ। ਇਹ ਵੀ ਗਰੁੱਪ ਸੀ ਦੀਆਂ ਪੋਸਟ ਹੈਗੀਆਂ ਜੀ। ਇਹਦਾ ਪੇ ਸਕੇਲ ਵੀ ਲੈਵਲ 4 ਦਾ ਰਹੇਗਾ, 25,500 ਤੋਂ ਲੈ ਕੇ 81,100 ਤੱਕ ਇਹਦਾ ਪੇ ਸਕੇਲ ਰਹੇਗਾ ਜੀ। ਏਜ ਲਿਮਿਟ ਇਹਦੀ ਹੈਗੀ ਜੀ 18 ਸਾਲ ਤੋਂ ਲੈ ਕੇ 27 ਸਾਲ ਤੱਕ ਏਜ ਲਿਮਿਟ ਹੈ। ਬਾਕੀ ਏਜ ਰਿਲੈਕਸੇਸ਼ਨ ਜਿਨ੍ਹਾਂ ਨੂੰ ਮਿਲਦੀ ਹੈ ਐਕਸ ਸਰਵਿਸਮੈਨ ਵਗੈਰਾ ਉਹ ਸਾਰਾ ਜਿਹੜਾ ਇੱਥੇ ਦਿੱਤਾ ਹੋਇਆ। ਨਾਲ ਹੀ ਇਹਦੀ ਐਜੂਕੇਸ਼ਨ ਕੁਆਲੀਫਿਕੇਸ਼ਨ ਕਿਹੜੀ ਰਹੇਗੀ ਜੀ, 12th ਪਾਸ ਜਿਹੜੀ ਹੈ ਸਟੈਨੋਗ੍ਰਾਫਰ ਲਈ ਹੋਣੀ ਚਾਹੀਦੀ ਹੈ, ਔਰ ਇਕੁਇਲੈਂਟ ਫਰੋਮ ਅ ਰਿਕੋਗਨਾਈਜ਼ਡ ਬੋਰਡ ਯੂਨੀਵਰਸਿਟੀ। ਨਾਲ ਹੀ ਇੱਥੇ ਸਕਿੱਲ ਟੈਸਟ ਜਿਹੜੇ ਨੋਰਮਸ ਉਹ ਵੀ ਤੁਹਾਡੇ ਪੂਰੇ ਕੀਤੇ ਹੋਣੀ ਚਾਹੀਦੀ ਹੈ, ਯਾਨੀ ਕਿ ਡਿਕਟੇਸ਼ਨ 10 ਮਿੰਟਸ ਦੀ @80 ਵਰਡਸ ਪਰ ਮਿੰਟ, ਟਰਾਂਸਕ੍ਰਿਪਸ਼ਨ 50 ਮਿੰਟਸ ਇੰਗਲਿਸ਼, 65 ਮਿੰਟਸ ਹਿੰਦੀ ਐਂਡ ਓਨਲੀ ਔਨ ਕੰਪਿਊਟਰਸ। ਇਸ ਦੇ ਨਾਲ ਹੀ ਇਸ ਦੇ ਵਿੱਚ ਵੀ ਦਿੱਤਾ ਹੋਇਆ ਜੀ ਜਿਹੜਾ ਪ੍ਰੋਬੇਸ਼ਨ ਪੀਰੀਅਡ ਹੈ ਤੁਹਾਡਾ ਉਹ ਰਹੇਗਾ ਜੀ ਇੱਥੇ 2 ਸਾਲ ਦਾ, 2 ਸਾਲ ਦਾ ਪ੍ਰੋਬੇਸ਼ਨ ਪੀਰੀਅਡ ਰਹੇਗਾ। ਤੇ ਨਾਲ ਹੀ ਇਹਨਾਂ ਨੇ ਦਿੱਤਾ ਹੋਇਆ ਕਿ ਡਾਇਰੈਕਟ ਰਿਕਰੂਟਮੈਂਟ, ਸਟੈਨੋਗ੍ਰਾਫਰ ਦੇ ਵਿੱਚ ਡਾਇਰੈਕਟ ਰਿਕਰੂਟਮੈਂਟ ਹੋਏਗੀ, ਵੇਖ ਇਸ ਦੇ ਵਿੱਚ ਵੀ ਪੇਪਰ ਜਿਹੜਾ ਉਹ ਹੋਏਗਾ ਜੀ। ਤੇ ਗਰੁੱਪ ਸੀ ਦੀਆਂ ਪੋਸਟਾਂ ਹੈਗੀਆਂ ਨੇ ਇਹ। ਹਾਂਜੀ, ਤੇ ਇਹ ਸੀਗੀ ਜੀ ਫੁੱਲ ਇਨਫੋਰਮੇਸ਼ਨ ਜਿਹਦੇ ਵਿੱਚ ਆਪਾਂ ਦੇਖਿਆ ਕਿ ਕੈਸ਼ੀਅਰ ਦੀ ਜਿਹੜੀ ਹੈਗੀ ਹੈ ਅਪਰ ਡਿਵੀਜ਼ਨ ਕਲਰਕ ਤੇ ਅਪਰ ਡਿਵੀਜ਼ਨ ਕਲਰਕ ਕੈਸ਼ੀਅਰ ਦੀ ਜਿਹੜੀ 6306 ਪੋਸਟਾਂ ਨੇ, ਗਰੁੱਪ ਸੀ ਦੀਆਂ ਪੋਸਟਾਂ ਨੇ। ਸਟੈਨੋਗ੍ਰਾਫਰ ਦੀਆਂ 246 ਪੋਸਟਾਂ ਹੈਗੀਆਂ ਨੇ ਜੀ ਟੋਟਲ, ਤੇ ਉਹ ਵੀ ਗਰੁੱਪ ਸੀ ਦੀਆਂ ਪੋਸਟਾਂ ਨੇ। ਪੇ ਸਕੇਲ ਜਿਹੜਾ ਜੀ ਹੋ ਰਹੇਗਾ 25,500 ਤੋਂ ਲੈ ਕੇ 81,100 ਤੱਕ। ਏਜ ਲਿਮਿਟ 18 ਤੋਂ 27 ਸਾਲ, ਬਾਕੀ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਏਗੀ। ਕਲਰਕ ਡਿਵੀਜ਼ਨ ਜਿਹੜੀ ਅਪਰ ਡਿਵੀਜ਼ਨ ਕਲਰਕ ਤੇ ਅਪਰ ਡਿਵੀਜ਼ਨ ਕਲਰਕ ਕੈਸ਼ੀਅਰ ਲਈ ਜਿਹੜੀ ਕੁਆਲੀਫਿਕੇਸ਼ਨ ਹੈ ਉਹ ਜਿਹੜੀ ਗ੍ਰੈਜੂਏਸ਼ਨ ਹੈ ਪਲੱਸ ਵਰਕਿੰਗ ਨੌਲੇਜ ਆਫ ਕੰਪਿਊਟਰ ਹੈਗੀ ਹੈ ਜੀ। ਸਟੈਨੋਗ੍ਰਾਫਰ ਲਈ +2 ਪਲੱਸ ਕੰਪਿਊਟਰ ਦੀ ਨੌਲੇਜ ਹੈਗੀ ਹੈ ਜੀ। ਟਾਈਪਿੰਗ ਜਿਹੜੀ ਤੁਹਾਨੂੰ ਉਹ ਆਉਣੀ ਚਾਹੀਦੀ ਹੈ। ਤੇ ਨਾਲ ਹੀ 2 ਸਾਲ ਦਾ ਤੁਹਾਡਾ ਇੱਥੇ ਪ੍ਰੋਬੇਸ਼ਨ ਪੀਰੀਅਡ ਰਹੇਗਾ। ਜਿਹੜੀ ਕਲਰਕ ਦੀਆਂ ਪੋਸਟਾਂ ਹੈਗੀਆਂ ਨੇ ਜੀ ਤੇ ਕਲਰਕ ਕੈਸ਼ੀਅਰ ਦੀਆਂ ਪੋਸਟਾਂ ਹੈਗੀਆਂ ਨੇ ਉਹਦੀ ਰਿਟਨ ਐਗਜ਼ਾਮੀਨੇਸ਼ਨ ਹੋਏਗਾ 75% ਤੇ 15% ਤੇ ਸੈਨੀਓਰਿਟੀ ਬੇਸ ਤੇ ਜਿਹੜੀ ਆ ਉਹ ਪ੍ਰਮੋਟ ਕੀਤੇ ਜਾਣਗੇ। ਤੇ 10% ਡਿਪਾਰਟਮੈਂਟਲ ਦਾ ਕੰਪੀਟੀਟਿਵ ਐਗਜ਼ਾਮ ਹੋਏਗਾ। ਸਟੈਨੋਗ੍ਰਾਫਰ ਦਾ ਸਾਰੇ ਹੀ ਪੋਸਟਾਂ ਲਈ ਜਿਹੜਾ ਰਿਟਨ ਐਗਜ਼ਾਮ ਡਾਇਰੈਕਟ ਰਿਕਰੂਟਮੈਂਟ ਹੋਏਗਾ। ਗਰੁੱਪ ਸੀ ਦੀਆਂ ਪੋਸਟਾਂ ਨੇ।
ਹਾਂਜੀ, ਇਹ ਜਿਹੜੀਆਂ ਪੋਸਟ ਹੈਗੀਆਂ ਨੇ ਜੀ, ਇਹ ਇੱਕ ਨੋਟੀਫਿਕੇਸ਼ਨ ਨਹੀਂ ਬਲਕਿ ਇੱਕ ਸਰਕੂਲਰ ਹੈ, ਅਤੇ ਇਹ ਸਾਰੀਆਂ ਪੋਸਟ ਜਿਹੜੀਆਂ ਨੇ ਉਹ ਜਲਦੀ ਹੀ ਉੱਥੇ ਡਿਪਾਰਟਮੈਂਟ ਦੇ ਵਿੱਚ ਖਾਲੀ ਹੋ ਚੁੱਕੇ ਨੇ, ਅਤੇ ਇਹਨਾਂ ਦੇ ਰਿਗਾਰਡਿੰਗ ਜਿਹੜਾ ਨੋਟੀਫਿਕੇਸ਼ਨ ਹੈ ਉਹ ਜਲਦੀ ਹੀ ਆਊਟ ਹੋਏਗਾ। ਅਤੇ ਜਦੋਂ ਵੀ ਵੈਕੈਂਸੀਜ਼ ਜਿਹੜੀਆਂ ਨਿਕਲਣਗੀਆਂ ਔਰ ਐਪਲੀਕੇਸ਼ਨ ਜਿਹੜੀ ਆ ਫਿਲ ਕਰਨ ਲਈ ਡੇਟ ਆਏਗੀ, ਆਪਾਂ ਤੁਹਾਨੂੰ ਇਸੇ ਚੈਨਲ 'ਤੇ ਅਪਡੇਟ ਕਰ ਦਾਂਗੇ। ਅਤੇ ਇੰਨੀ ਸਾਰੀ ਵੈਕੈਂਸੀਜ਼ ਜਿਹੜੀਆਂ ਨੇ ਉਹ ਖਾਲੀ ਹੋਣ ਵਾਲੀਆਂ ਨੇ, ਅਤੇ ਜਿਹੜੇ ਵੀ ਕੈਂਡੀਡੇਟ ਐਲੀਜੀਬਲ ਹੈਗੇ ਅਤੇ ਇੰਟਰਸਟਡ ਆਪਣੀ ਜਿਹੜੀ ਪ੍ਰੈਪਰੇਸ਼ਨ ਹੈ ਪੂਰੀ ਰੱਖਣ, ਅਤੇ ਪੋਸਟਾਂ ਜਲਦੀ ਆਊਟ ਹੋਣ ਵਾਲੀਆਂ ਨੇ। ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ, ਜਿਸ ਨਾਲ ਤੁਹਾਨੂੰ ਆਉਣ ਵਾਲੀ ਸਾਰੀ ਲੇਟੈਸਟ ਵੀਡੀਓ ਦੀ ਅਪਡੇਟ ਟਾਈਮ ਸਿਰ ਤੇ ਸਭ ਤੋਂ ਪਹਿਲਾਂ ਮਿਲ ਜਾਏਗੀ। ਫੇਸਬੁੱਕ 'ਤੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਉਸਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚੋਂ ਮਿਲ ਜਾਏਗਾ। ਥੈਂਕ ਯੂ।